ਇਤਿਹਾਸਿਕ ਧਰਤੀ ਸ਼੍ਰੀ ਚਮਕੌਰ ਸਾਹਿਬ ਵਿੱਚ ਸ਼ਹੀਦੀ ਜੋੜ ਮੇਲੇ ਦਾ ਅੱਜ ਦੂਜਾ ਦਿਨ ਹੈ। ਇਸ ਦੌਰਾਨ SGPC ਦੇ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਬਾਜਰਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਤੇ SGPC ਦੇ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਬਾਜਰਾ ਨੇ ਪ੍ਰੈਸ ਕਾਨਫਰੰਸ ਕੀਤੀ। ਹਮੇਸ਼ਾ ਹੀ ਧਾਰਮਿਕ ਸਟੇਜਾਂ ਹੋਣੀਆਂ ਚਾਹੀਦੀਆਂ ਨੇ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬੜੀ ਵੱਡੀ ਸ਼ਹੀਦੀ ਹੈ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ। ਇੱਥੇ ਦੇਖੋ ਲੋਕ ਧਾਰਮਿਕ ਭਾਵਨਾ ਦੇ ਨਾਲ ਹੀ ਇੱਥੇ ਜੁੜਦੇ ਨੇ, ਧਾਰਮਿਕ ਭਾਵਨਾ ਦੇ ਨਾਲ ਹੀ ਆਉਂਦੇ ਨੇ। ਪ੍ਰਬੰਧ ਕਮੇਟੀ ਵੱਲੋਂ ਵੀ ਸਰਕਾਰ ਨੂੰ ਅਪੀਲ ਕੀਤੀ ਗਈ ਸੀ ਕਿ ਇਹ ਜਿਹੜਾ ਪੰਦਰਵਾੜਾ, ਸਾਰਾ ਸ਼ਹੀਦੀ ਪੰਦਰਵਾੜਾ ਮਨਾਇਆ ਜਾਂਦਾ, ਜਿਹੜਾ ਹਫ਼ਤਾ ਹੁੰਦਾ, ਸਭਾਵਾਂ ਕੀਤੀਆਂ ਜਾਂਦੀਆਂ ਨੇ, ਸੋ ਇਹਦੇ ਵਿੱਚ ਇਹ ਚੋਣਾਂ ਨਹੀਂ ਹੋਣੀਆਂ ਚਾਹੀਦੀਆਂ ਸੀ। ਇੱਕ ਤਾਂ ਦੇਖੋ ਬਹੁਤ ਸਾਰੀ ਸੰਗਤ ਇਹਨਾਂ ਜੋੜ ਮੇਲਿਆਂ ਦੇ ਉੱਤੇ ਆਪਣੀ ਨਤਮਸਤਕ ਆਉਂਦੇ ਨੇ, ਮੱਥਾ ਟੇਕਣ ਆਉਂਦੇ ਨੇ, ਅਤੇ ਇੱਕ ਜਦੋਂ ਚੋਣਾਂ ਚੱਲਦੀਆਂ ਨੇ ਉਦੋਂ ਤਰ੍ਹਾਂ ਤਰ੍ਹਾਂ ਦੀਆਂ ਔਰ ਆਪ ਗਰੁੱਪਾਂ ਦੀਆਂ ਖੜੀਆਂ ਹੋ ਜਾਂਦੀਆਂ ਨੇ, ਉੱਥੇ ਸ਼ਰਾਬਾਂ, ਹੋਰ ਤਰ੍ਹਾਂ ਤਰ੍ਹਾਂ ਦੀਆਂ ਵਸਤੂਆਂ ਦੀ ਸੇਵਨ ਕੀਤਾ ਜਾਂਦਾ ਹੈ। ਸੋ ਮੈਂ ਸਮਝਦਾ ਕਿ ਇਹ ਜਿਹੜਾ ਅਸੀਂ ਸਰਕਾਰ ਨੂੰ ਚਾਹੀਦਾ ਸੀ ਕਿ ਥੋੜ੍ਹੀ ਅੱਗੇ ਕਰ ਲੈਂਦੇ ਤਾਂ ਬਹੁਤ ਚੰਗੀ ਗੱਲ ਸੀ। ਸਾਰਾ ਹਫ਼ਤਾ ਹੈ ਔਰ ਜਿਸ ਨੂੰ ਸ਼ਹੀਦੀ ਸਭਾ ਕਿਹਾ ਜਾਂਦਾ ਹੈ, ਇਸ ਹਫ਼ਤੇ ਨੂੰ ਸਾਰੀਆਂ ਸਿੱਖ ਕੌਮ ਜਿਹੜੀ ਹੈ ਬੜੀ ਹੀ ਭਾਵਨਿਕ ਤੌਰ 'ਤੇ ਵੈਰਾਗਮਈ ਭਾਵਨਾ ਦੇ ਮਾਰ ਨਾਲ ਅਸੀਂ ਸਾਰੇ ਮਨਾਉਂਦੇ ਹਾਂ, ਕਿਉਂਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਛੱਡ ਕੇ ਜਦੋਂ ਆਏ ਨੇ ਔਰ ਸਰਸਾ ਨਦੀ ਦੇ ਉੱਤੇ ਵਿਛੋੜਾ ਪੈ ਗਿਆ ਸੀ ਔਰ ਸਾਰਾ ਪਰਿਵਾਰ ਜਿਹੜਾ ਹੈ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਔਰ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰੀ ਜੀ, ਉਹ ਗੰਗੂ ਉਹਨਾਂ ਨੂੰ ਆਪਣੇ ਘਰ ਲੈ ਗਿਆ। ਇਸੇ ਤਰ੍ਹਾਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਔਰ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਹੋਰ 40 ਸਿੰਘਾਂ ਦੇ ਨਾਲ ਉਹ ਚਮਕੌਰ ਸਾਹਿਬ ਇੱਧਰ ਨੂੰ ਆ ਗਏ। ਸੋ ਅੱਜ ਦਾ ਇਹ ਜੋ ਮਹਾਨ ਦਿਹਾੜਾ ਹੈ, ਚਮਕੌਰ ਸਾਹਿਬ ਦਾ ਛਾਕਾ ਹੋਇਆ, ਚਮਕੌਰ ਸਾਹਿਬ ਦੇ ਇਸ ਧਰਤੀ ਦੇ ਉੱਤੇ ਬਹੁਤ ਵੱਡਾ ਯੁੱਧ ਜਿਹੜਾ ਬੈਰੀਆਂ ਦੇ ਨਾਲ ਹੋਇਆ, ਇੱਕ ਪਾਸੇ 40 ਸਿੰਘ ਸਨ ਔਰ ਦੂਸਰੇ ਪਾਸੇ ਲੱਖਾਂ ਦੀ ਗਿਣਤੀ ਦੇ ਵਿੱਚ ਮੁਗਲ ਸੈਨਾ ਸੀ ਔਰ 40 ਸਿੰਘਾਂ ਨੇ ਬੜਾ ਤਕੜਾ ਡਟ ਕੇ ਮੁਕਾਬਲਾ ਕੀਤਾ ਗਿਆ ਔਰ ਇਸੇ ਸਥਾਨ ਦੇ ਉੱਤੇ ਹੀ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਔਰ ਜਿਨ੍ਹਾਂ ਨੇ ਬੈਰੀਆਂ ਦੇ ਨਾਲ ਲੜਦੇ ਹੋਏ ਸ਼ਹਾਦਤ ਪ੍ਰਾਪਤ ਕੀਤੀ, ਇਸੇ ਤਰ੍ਹਾਂ ਬਾਬਾ ਜੁਝਾਰ ਸਿੰਘ ਜੀ ਉਹਨਾਂ ਨੇ ਬੈਰੀਆਂ ਦੇ ਨਾਲ ਲੜਦੇ ਹੋਏ ਸ਼ਹਾਦਤ ਕੀਤੀ ਹੈ। ਸੋ ਹਰ ਸਾਲ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਇੱਥੇ ਇੱਕ ਬਹੁਤ ਵੱਡਾ ਜਿਹੜਾ ਜੋੜ ਮੇਲਾ ਕਰਾਇਆ ਜਾਂਦਾ, ਹਰ ਸਾਲ ਸਾਰੀਆਂ ਸਿੱਖ ਸੰਗਤਾਂ ਔਰ ਬੜੀ ਸ਼ਰਧਾ ਅਤੇ ਸਤਿਕਾਰ ਦੇ ਨਾਲ ਇਸ ਮਹਾਨ ਧਰਤੀ ਨੂੰ, ਮਹਾਨ ਯੋਧਿਆਂ ਦੀ ਧਰਤੀ ਜਿੱਥੇ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਔਰ ਉਹਨੂੰ ਨਤਮਸਤਕ ਹੋਣ ਵਾਸਤੇ ਵੱਡੀ ਗਿਣਤੀ ਦੇ ਵਿੱਚ ਹਰ ਸਾਲ ਪਹੁੰਚਦੀਆਂ ਨੇ। ਇਸੇ ਤਰ੍ਹਾਂ ਮੈਂ ਵੀ ਪਿਛਲੇ ਸਾਲ ਵੀ ਆਇਆ ਸੀ ਅਤੇ ਇਸ ਸਾਲ ਵੀ ਇੱਥੇ ਧਰਤੀ ਦੀ ਮਿੱਟੀ ਨੂੰ ਆਪਣੇ ਮਸਤਕ ਨਾਲ ਲਾਉਣ ਲਈ, ਨਤਮਸਤਕ ਹੋਣ ਵਾਸਤੇ ਇੱਥੇ ਉਹਨਾਂ ਮਹਾਨ ਸ਼ਹੀਦਾਂ ਨੂੰ ਆਪਣੀ ਸ਼ਰਧਾ ਸਤਿਕਾਰ ਭੇਟ ਕਰਨ ਵਾਸਤੇ ਆਇਆ। ਲੌਂਗੋਵਾਲ ਸਾਹਿਬ ਵਧੀਆ, ਦੇਖੋ ਬੜੇ ਲੰਮੇ ਸਮੇਂ ਤੋਂ ਬਾਅਦ ਤਕਰੀਬਨ 34 ਸਾਲ ਹੋ ਗਏ ਜੋ ਸਿੱਖਾਂ ਦਾ ਬੜਾ ਵੱਡਾ ਕਤਲੇਆਮ ਹੋਇਆ ਸੀ ਦਿੱਲੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਮਾਰੇ ਗਏ ਸੀ ਉਦੋਂ ਤੋਂ ਹੀ ਲੈ ਕੇ ਔਰ ਜਿਨ੍ਹਾਂ ਦੇ ਪਰਿਵਾਰ ਖਤਮ ਹੋ ਗਏ, ਪਰਿਵਾਰਾਂ ਦੇ ਜੀਅ ਮਾਰੇ ਗਏ। ਮੈਂ ਸਮਝਦਾ ਉਹਨਾਂ ਨੂੰ ਇਹ ਕਹਿਣਾ ਨਹੀਂ ਚਾਹੀਦਾ, ਉਹਨੂੰ ਫਿਰ ਅਸੀਂ ਅਪੀਲ ਕਰਦੇ ਹਾਂ ਵੀ ਕਰਤਾਰਪੁਰ ਸਾਹਿਬ ਦੇ ਲਾਂਘੇ ਨਾਲ ਦੁਨੀਆ ਭਰ ਦੇ ਵਿੱਚ ਕਰੋੜਾਂ ਨਾਨਕ ਨਾਮ ਦੇ ਲੋਕਾਂ ਦੀਆਂ ਜਜ਼ਬਾਤ ਜੁੜੇ ਨੇ, ਭਾਵਨਾਵਾਂ ਜੁੜੀਆਂ ਨੇ। ਉਹਨੂੰ ISI ਦੇ ਸਾਜ਼ਿਸ਼ ਦੱਸਣਾ ਮਨ ਉਹਨਾਂ ਭਾਵਨਾਵਾਂ ਨਾਲ ਖਿਲਵਾੜ ਕਰਨ ਵਾਲੀ ਗੱਲ ਆ ਔਰ ਕਰਤਾਰਪੁਰ ਸਾਹਿਬ ਦੇ ਲਾਂਘੇ ਨਾਲ ਜਿਹੜਾ ਦੋਵੇਂ ਮੁਲਕਾਂ ਦਾ ਮਾਹੌਲ ਬਣਿਆ ਅੱਛਾ, ਉਹਨੂੰ ਵੀ ਮਤਲਬ ਟਕਰਾਅ ਅਤੇ ਵਿਵਾਦ ਦੇ ਵਿੱਚ ਦੁਬਾਰਾ ਧੱਕਣ ਦੀ ਗੱਲ ਆ ਔਰ ਕਰਤਾਰਪੁਰ ਸਾਹਿਬ ਦੇ ਲਾਂਘੇ ਵਿੱਚ ਵੀ ਅੜਿੱਕੇ ਖੜ੍ਹੇ ਕਰਨ ਵਾਲੀ ਗੱਲ ਆ ਬਿਆਨ, ਉਹਨਾਂ ਨੂੰ ਆਪਣਾ ਇਹ ਬਿਆਨ ਵਾਪਸ ਲੈਣਾ ਚਾਹੀਦਾ। ਬਲਕਿ ਕਰਤਾਰਪੁਰ ਸਾਹਿਬ ਦੇ ਲਾਂਘੇ ਨਾਲ ਕੇਵਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਰਾਰੇ ਖੁੱਲ੍ਹੇ ਕਰਨ ਦਾ ਮੌਕਾ ਨਹੀਂ ਮਿਲੇਗਾ, ਸਾਡੀ ਸੋਚ ਆ ਇਹਦੇ ਨਾਲ ਦੋ ਦੇਸ਼ਾਂ ਦੇ ਲੋਕਾਂ ਦੇ ਮਨ ਜੁੜਨਗੇ, ਦੋ ਦੇਸ਼ਾਂ ਦੀ ਟੁੱਟੀ ਸਭਿਅਤਾ ਜੁੜੇਗੀ, ਦੋ ਦੇਸ਼ਾਂ ਵਿੱਚ ਵਿਵਾਦ ਅਤੇ ਟਕਰਾਅ ਦਾ ਮਾਹੌਲ ਖਤਮ ਹੋ ਕੇ ਸਦਭਾਵਨਾ ਦਾ ਮਾਹੌਲ ਬਣੇਗਾ।
ਪੰਜਾਬ ਦੇ ਮੁੱਖ ਮੰਤਰੀ ਹੁੰਦੇ ਹੋਣ ਦੇ ਨਾਤੇ ਕੈਪਟਨ ਸਾਹਿਬ ਨੂੰ ਬਲਕੇ ਇਸ ਪਾਸੇ ਨੂੰ ਗੱਲ ਤੋੜਨ ਲਈ ਯਤਨ ਕਰਨੇ ਚਾਹੀਦੇ। ਧਰਮ ਅਤੇ ਰਾਜਨੀਤੀ ਇਕੱਠੇ ਹੋਣੇ ਚਾਹੀਦੇ ਆ। ਮੀਰੀ ਪੀਰੀ ਦੇ ਸੁਧਾਰ ਦੀ ਗੱਲ ਕਰਦੇ ਹਾਂ, ਉੱਥੇ ਅਸੀਂ ਇਹ ਵੀ ਕਹਿੰਦੇ ਹਾਂ ਵੀ ਧਰਮ ਜਿਹੜਾ ਹੈ ਰਾਜਨੀਤੀ ਦੇ ਉੱਤੇ ਆ। ਧਰਮ ਤੋਂ ਸੇਧ ਲੈ ਕੇ ਜੇ ਰਾਜਨੀਤੀ ਚੱਲੇਗੀ ਤਾਂ ਉਹ ਲੋਕਾਂ ਦੀ ਸੇਵਾ ਕਰੇਗੀ, ਮਾਨਵਤਾ ਦੀ ਸੇਵਾ ਕਰੇਗੀ, ਦਰਿੰਦੀ ਨਹੀਂ ਹੋਏਗੀ, ਲਟੇਰੀ ਨਹੀਂ ਹੋਏਗੀ। ਤੋ ਅਸੀਂ ਧਰਮ ਅਤੇ ਰਾਜਨੀਤੀ ਜਦੋਂ ਗੱਲ ਕਰਦੇ ਹਾਂ ਨਾਲ ਅਸੀਂ ਇਹ ਵੀ ਨਾਲ ਹੋ ਕੇ ਕਹਿੰਦੇ ਹਾਂ ਵੀ ਧਰਮ ਤੋਂ ਸੇਧ ਲੈ ਕੇ ਰਾਜਨੀਤੀ ਚੱਲੇ ਤਾਂ ਲੋਕਾਂ ਦੀ ਸੇਵਾ ਹੋਵੇ। ਨੂੰ ਮਤਲਬ ਬਾਲਦੇਵ ਦੇ ਤੌਰ 'ਤੇ ਅਸੀਂ ਮੰਨਦੇ ਨਹੀਂ, ਅਸੀਂ ਗੁਰੂ ਸਾਹਿਬਾਨ ਬਾਬਿਆਂ ਅਸੀਂ ਬਾਬਿਆਂ ਦੇ ਬਰਾਬਰ ਦਿੰਦੇ ਹਾਂ ਇਹਨਾਂ ਨੂੰ ਅਤੇ ਸਤਿਕਾਰ ਕਰਦੇ ਹਾਂ। ਅਤੇ ਬਾਲਦੇਵ ਦੀ ਮੰਗ ਕਦੇ ਅਕਾਲੀ ਦਲ ਨੇ ਜਾਂ ਕਿਸੇ ਨੇ, ਇਹਨਾਂ ਨੇ ਤਾਂ ਵੈਸੇ ਮੰਗ ਕੀਤੀ ਨਹੀਂ, ਇਹਨਾਂ ਨੇ ਕੀਤੀ ਨਾਲ ਗੱਲ ਹੋਈ ਆ। ਵੈਸੇ ਕਿਹਾ ਵੀ ਅਲੱਗ ਅਲੱਗ ਗੱਲਾਂ ਹੁੰਦੀਆਂ ਰਹਿੰਦੀਆਂ, ਪਰ ਕੋਈ ਕੁਛ ਕਹਿ ਦਿੰਦਾ ਕੋਈ ਕੁਛ ਕਹਿ ਦਿੰਦਾ। ਉਹਨਾਂ ਦਾ ਕਹਿੰਦਾ ਮੈਂ ਜ਼ਿਕਰ ਕੀਤਾ ਸੀ ਨਾ ਕਿ ਕੋਈ ਮੰਗ ਕੀਤੀ ਆ। ਸਤਿਕਾਰ ਆ, ਅਸੀਂ ਉਹਨਾਂ ਨੂੰ ਬਾਬੇ ਕਹਿ ਕੇ ਹੀ। ਅਤੇ ਫਿਰ ਜਦੋਂ ਮੈਂ ਲੋਕ ਸਭਾ ਵਿੱਚ ਰੈਜੂਲੇਸ਼ਨ ਲੈ ਕੇ ਆਇਆ ਸੀ ਇਹ ਉਦੋਂ ਵੀ ਇਹ ਗੱਲ ਚੱਲੀ ਸੀ। ਸਾਹਿਬ ਸਿੰਘ ਵਰਮੇ ਦੇ ਮੁੰਡੇ ਨੇ ਕਿਹਾ ਸੀ ਵੀ ਤੁਸੀਂ ਮੰਗ ਨਾਲ ਬਾਲਦੇਵ ਦੀ ਗੱਲ ਹੋ। ਮੈਂ ਕਿਹਾ ਵੀ ਬਾਲਦੇਵ ਦੀ ਮੰਗ ਦੀ ਗੱਲ ਹੋ। ਸ਼ਹੀਦੀ ਦਿਹਾੜਿਆਂ 'ਤੇ ਸ਼ਹੀਦੀ ਕਾਨਫਰੰਸਾਂ ਹੋਣ, ਸ਼ਹੀਦੀ ਕਾਨਫਰੰਸਾਂ ਦੇ ਵਿੱਚ ਉਹਨਾਂ ਮਹਾਨ ਸ਼ਹੀਦਾਂ ਦਾ ਜਿਹੜਾ ਆਦੇਸ਼ ਸੀ ਉਹਨੂੰ ਸਟੇਜਾਂ 'ਤੇ ਲੋਕਾਂ ਤੱਕ ਪਹੁੰਚਾਇਆ ਜਾਵੇ। ਗੁਰੂ ਨਾਨਕ ਦੇਵ ਸਾਹਿਬ ਦੀ ਜਿਹੜੀ ਵਿਚਾਰਧਾਰਾ, ਜਦ ਤੱਕ ਦੁਨੀਆ ਰਹੀਏ ਨਾਨਕ ਕਿਸ ਸੁਣੀਏ ਕਿਸ ਕਹੀਏ, ਕੁਛ ਸੁਣੀਏ ਕੁਛ ਸੁਣਾਈਏ। ਗੁਰੂ ਨਾਨਕ ਦੇਵ ਸਾਹਿਬ ਜੀ ਦਾ 550 ਸਾਲ ਅਸੀਂ ਮਨਾ ਰਹੇ ਹਾਂ ਅਤੇ ਉਹ ਸੋਚ ਦੇ ਮੁਤਾਬਕ ਸ਼ਹੀਦਾਂ ਦੀ ਜਿਹੜੀ ਸੋਚ ਆ, ਸਿਧਾਂਤ ਆ, ਜਿਹਦੇ ਲਈ ਉਹਨਾਂ ਨੇ ਖੂਨ ਡੋਲਿਆ, ਉਹਦੀ ਦਾਸਤਾਂ ਸ਼ਹੀਦੀ ਜੋੜ ਮੇਲਿਆਂ 'ਤੇ ਸ਼ਹੀਦੀ ਕਾਨਫਰੰਸਾਂ ਸੁਣਾਈ ਜਾਵੇ, ਇਹ ਅਸੀਂ ਹਮੇਸ਼ਾ ਕਹਿੰਦੇ ਹਾਂ।